मेरे पिताजी रब्बी शख्सियत सीगे। मैं 5 साल दी सीगी जदों मेरे पिताजी मेरे अपने फादर 6 जनवरी उन्हां दा मछवाड़े दे नेड़े पुलिस वल्लों मुकाबला कर दिता गया सी। सानू उन्हां दी डेड बॉडी तक नहीं मिली। कई लोग जिहड़े नहीं जानदे हैगे उह बधावा सिंह बब्बर ग्रुप दे सीगे, बब्बर खालसा सी। मैं ब्रूटल मर्डर जिहड़ा एक प्यो ने धी दा कीता ते उसदी लाश दी बेकदरी कीती, उसदे विरुद्ध आवाज़ चक्की, उसदे विरुद्ध बोली हां। हुण मैं कल दी देख रही हां कि मेरे ट्रोल हो रहे आ, डजंट मैटर। ਉਹਦੇ ਅਕੋਰਡਿੰਗ ਵੀ ਮੇਰੇ ਪਿਤਾ ਜੀ ਨੇ ਮੇਰੇ ਨਾਲ ਇੱਦਾਂ ਦਾ ਕੁਛ ਕੀਤਾ। ਮੇਰੇ ਪਿਤਾ ਜੀ ਰੱਬੀ ਸ਼ਖਸੀਅਤ ਸੀਗੇ। ਜਿਹੜੇ ਬੰਦੇ ਨੇ ਬਕਵਾਸ ਕੀਤੀ ਸੀ, ਜਿਹਨੇ ਉਹ ਟਿਕਟੋਕ ਤੇ ਕੈਨੇਡਾ 'ਚ ਬੈਠ ਕੇ ਵੀਡੀਓ ਬਣਾਈ ਆ, ਕਾਕਾ ਹਿੰਮਤ ਹੈ ਨਾ। ਘੱਟ ਕੱਪੜੇ ਪਾਉਣ ਨੂੰ ਬਰਾਬਰੀ ਨਹੀਂ ਕਹਿੰਦੀਆਂ, ਅਸੀਂ ਕਲੱਬਾਂ 'ਚ ਜਾ ਕੇ ਸ਼ਰਾਬਾਂ ਪੀਣ ਨੂੰ ਬਰਾਬਰੀ ਨਹੀਂ ਕਹਿੰਦੀਆਂ। ਹਾਂ, ਹੁਣ ਮੈਂ ਤੇਰਾ ਵੀ ਜਵਾਬ ਦੇ ਹੀ ਦੇਵਾਂ ਜਿਹੜੀਆਂ ਤੂੰ ਗੱਲਾਂ ਕੀਤੀਆਂ ਨੇ। ਤੂੰ ਤਾਂ ਹੈਗਾ ਪੇੜ ਤੰਤਰ ਦਾ ਹਿੱਸਾ, ਤੂੰ ਉਸ ਪਾਸੇ ਜਾਣਾ ਜਿਸ ਪਾਸੇ ਦੁਨੀਆ ਤੈਨੂੰ ਵਾਹ ਵਾਹ ਕਰੇ। ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ। ਮੈਂ ਤੁਹਾਡੇ ਨਾਲ ਗੱਲ ਕਰਨੀ ਹੈਗੀ ਆ ਕਿ ਸਾਰਿਆਂ ਨੂੰ ਆਲਮੋਸਟ ਪਤਾ ਹੀ ਹੈ ਗੱਲ ਦਾ ਕਿ ਮੈਂ ਬਰੂਟਲ ਮਰਡਰ ਜਿਹੜਾ ਇੱਕ ਪਿਓ ਨੇ ਧੀ ਦਾ ਕੀਤਾ ਤੇ ਉਸਦੀ ਲਾਸ਼ ਦੀ ਬੇਕਦਰੀ ਕੀਤੀ, ਉਸਦੇ ਵਿਰੁੱਧ ਆਵਾਜ਼ ਚੱਕੀ, ਉਸਦੇ ਵਿਰੁੱਧ ਬੋਲੀ ਹਾਂ। ਔਰ ਬੋਲਣਾ ਬਣਦਾ ਵੀ ਸੀ, ਕਿਸੇ ਨਾ ਕਿਸੇ ਨੂੰ ਤਾਂ ਉਸ ਚੀਜ਼ ਤੇ ਬੋਲਣਾ ਪੈਣਾ ਜਿਹਨੂੰ ਲੈ ਕੇ ਸਮਾਜ ਚੋਪਾ ਤੇ ਵੈਰੀ ਗੁੱਡ ਕਰੀ ਜਾ ਰਿਹਾ ਸੀ। ਉਹ ਹਜੇ ਮਹਿਜ 16 ਸਾਲ ਦੀ ਬੱਚੀ ਆ ਸੀ, ਅਨਫੋਰਚੁਨੇਟਲੀ। ਤੇ ਬੱਚੀ ਦੇ ਉੱਤੇ ਇਲਜ਼ਾਮ ਲੱਗ ਰਿਹਾ ਸੀਗਾ ਕਿ ਬੱਚੀ ਕਿਤੇ ਰਾਤ ਰਹਿ ਕੇ ਆਈ, ਫਲਾਨਾ ਧਮਕਾ। ਤੇ ਕਿਸੇ ਵੀ ਚੀਜ਼ ਦੇ ਕਦੇ ਵੀ ਅਸੀਂ ਨਤੀਜਿਆਂ ਤੇ ਸਿੱਧੇ ਨਹੀਂ ਪਹੁੰਚ ਸਕਦੇ ਹੁੰਦੇ, ਹਮੇਸ਼ਾ ਹਰੇਕ ਚੀਜ਼ ਦੀ ਪੋਸੀਬਿਲਿਟੀ ਤੇ ਪ੍ਰੋਬੇਬਿਲਿਟੀਜ਼ ਹੁੰਦੀਆਂ ਨੇ। ਕਈਆਂ ਨੇ ਬੋਲਿਆ ਕਿ ਖੇ ਖਾਣ ਬਾਹਰ ਗਈਆਂ, ਵੀ ਇਹੋ ਜਿਹੀਆਂ ਚੀਜ਼ਾਂ ਨੂੰ ਬੜਾਵਾ ਦਈਏ। ਬਿਲਕੁਲ ਨਹੀਂ, ਨਾ ਮੈਂ ਕਿਤੇ ਇਸ ਚੀਜ਼ ਦਾ ਬੜਾਵਾ ਦਿੱਤਾ ਤੇ ਨਾ ਮੈਂ ਦੇਵਾਂਗੀ। ਪਰ ਜੋ ਮਰਡਰ ਸੀਗਾ ਉਹ ਬਹੁਤ ਗਲਤ ਆ। ਬੱਚਿਆਂ ਨੂੰ ਸਮਝਾਉਣ ਦੇ ਹੋਰ ਬਹੁਤ ਸਾਰੇ ਤਰੀਕੇ ਹੁੰਦੇ ਨੇ। ਹੁਣ ਮੈਂ ਕੱਲ੍ਹ ਦੀ ਦੇਖ ਰਹੀ ਹਾਂ ਕਿ ਮੇਰੇ ਟ੍ਰੋਲ ਹੋ ਰਿਹਾ, ਡਜ਼ਨਟ ਮੈਟਰ। ਹੁੰਦੇ ਹੀ ਹੁੰਦੇ ਆ, ਜਦੋਂ ਵੀ ਅਸੀਂ ਕਿਤੇ ਕੁਛ ਸਹੀ ਚੀਜ਼ ਤੇ ਇੱਕ ਭੀੜ ਦੇ ਖਿਲਾਫ਼ ਬੋਲਦੇ ਹਾਂ ਤਾਂ ਸਾਡੇ ਦੇ ਉੱਤੇ ਸਾਡੇ ਕਿਰਦਾਰ ਸਿੱਟੇ ਜਾਂਦੇ ਆ, ਕਰੈਕਟਰ ਅਸੈਸੀਨੇਸ਼ਨ ਹੁੰਦੀ ਆ। ਸੋ ਸਾਡੇ ਬਾਰੇ ਗਲਤ ਬੋਲਿਆ ਜਾਂਦਾ ਹੈ। ਔਰ ਮੈਂ ਇਹਨਾਂ ਚੀਜ਼ਾਂ ਨੂੰ ਲੈ ਕੇ ਹਮੇਸ਼ਾ ਪ੍ਰਿਪੇਅਰ ਰਹੀ ਹਾਂ, ਕਿਉਂਕਿ ਮੇਰੇ ਨਾਲ ਹੁਣ ਤੋਂ ਨਹੀਂ, ਮੇਰੇ ਨਾਲ ਪਿਛਲੇ 10 ਸਾਲਾਂ ਤੋਂ ਜਦੋਂ ਦੀ ਮੈਂ ਸੋਸ਼ਲ ਮੀਡੀਆ 'ਤੇ ਐਕਟਿਵ ਹੈਗੀ ਹਾਂ ਉਦੋਂ ਤੋਂ ਹੀ ਮੇਰੇ ਨਾਲ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਨੇ। ਸੋ ਕੋਈ ਬਹੁਤੀ ਪਰਵਾਹ ਇਸ ਚੀਜ਼ ਦੀ ਕਦੇ ਵੀ ਨਹੀਂ ਕੀਤੀ। ਹਾਂ, ਪਰ ਦੁੱਖ ਲੱਗਦਾ ਜਦੋਂ ਤੁਹਾਡੇ ਬਾਰੇ ਗਲਤ ਗੱਲਾਂ ਫੈਲਾ ਕੇ ਤੁਹਾਡੇ ਮਾਪਿਆਂ ਨੂੰ ਵੀ ਵਿੱਚ ਲਿਆ ਕੇ ਮਾਪਿਆਂ ਨੂੰ ਹਰਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਹੁਣ ਇੱਕ ਵੀਡੀਓ ਮੇਰੇ ਸਾਹਮਣੇ ਆਈ ਜਿਹਨੇ ਲਿਖਿਆ ਕਿ ਮੈਂ ਕਦੇ ਇਹ ਗੱਲ ਬੋਲੀ ਹੋਊਗੀ। ਉਹਦੇ ਅਕੋਰਡਿੰਗ ਵੀ ਮੇਰੇ ਪਿਤਾ ਜੀ ਨੇ ਮੇਰੇ ਨਾਲ ਇੱਦਾਂ ਦਾ ਕੁਛ ਕੀਤਾ। ਮੇਰੇ ਪਿਤਾ ਜੀ ਰੱਬੀ ਸ਼ਖਸੀਅਤ ਸੀਗੇ। ਮੈਂ 5 ਸਾਲ ਦੀ ਸੀਗੀ ਜਦੋਂ ਮੇਰੇ ਪਿਤਾ ਜੀ ਮੇਰੇ ਆਪਣੇ ਫਾਦਰ ਪੁਲਿਸ ਇਨਕਾਊਂਟਰ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਜਿਨ੍ਹਾਂ ਦੀ ਰਿਐਲਿਟੀ ਕਈ ਲੋਕ ਜਿਹੜੇ ਨਹੀਂ ਜਾਣਦੇ ਹੈਗੇ ਉਹ ਬਧਾਵਾ ਸਿੰਘ ਬੱਬਰ ਗਰੁੱਪ ਦੇ ਸੀਗੇ, ਬੱਬਰ ਖਾਲਸਾ ਸੀ। ਤੇ ਸਰੀ ਦੇ ਕਈ ਗੁਰਦੁਆਰਿਆਂ ਦੇ ਵਿੱਚ ਉਹਨਾਂ ਦੀ ਫੋਟੋਜ਼ ਵੀ ਲੱਗੀਆਂ ਹੋਈਆਂ ਨੇ। ਸੋ ਜਿਹੜੇ ਉਸ ਸਮੇਂ ਦੇ ਸੀਗੇ ਉਹ ਸਾਰੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਬਘੇਲ ਸਿੰਘ ਬੱਬਰ ਉਫ ਹਾਕਮ ਸਿੰਘ ਬੱਬਰ ਜੋ ਉਹਨਾਂ ਦਾ ਅਸਲੀ ਨਾਂ ਸੀਗਾ, ਪਿੰਡ ਗੌਂਸਗੜ੍ਹ ਦੇ ਸੀ। 6 ਜਨਵਰੀ ਉਹਨਾਂ ਦਾ ਮੱਛੀਵਾੜੇ ਦੇ ਨੇੜੇ ਪੁਲਿਸ ਵੱਲੋਂ ਮੁਕਾਬਲਾ ਕਰ ਦਿੱਤਾ ਗਿਆ ਸੀ। ਸਾਨੂੰ ਉਹਨਾਂ ਦੀ ਡੈੱਡ ਬੋਡੀ ਤੱਕ ਨਹੀਂ ਮਿਲੀ ਸੀ। ਸੋ ਉਹ ਜੇ ਜਨੂਨੀ ਪਰਿਵਾਰ ਦੇ ਵਿੱਚੋਂ ਮੈਂ ਹੈਗੀ ਹਾਂ ਤੇ ਜਦੋਂ ਮਾਪਿਆਂ ਬਾਰੇ ਗਲਤ ਬੋਲਿਆ ਜਾਊਗਾ ਮੈਨੂੰ ਵੀ ਦੁੱਖ ਹੋਊਗਾ। ਹੁਣ ਉਹ ਬੰਦੇ ਦਾ ਮੈਂ ਪਤਾ ਤਾਂ ਕਰ ਲਿਆ, ਕੋਈ ਨਿਸ਼ਾਨ ਸਿੰਘ ਟਵਾਣਾ ਆ, ਅੰਮ੍ਰਿਤਸਰ ਵਾਲੇ ਏਰੀਏ ਦਾ ਆ, ਅਮੈਰੀਕਾ ਦੇ ਵਿੱਚ ਰਹਿੰਦਾ ਆ। ਪਰ ਕਾਕਾ, ਜੇ ਤੇਰਾ ਜਿਗਰਾ ਆ ਨਾ, ਜਿਹੜਾ ਝੂਠ ਤੂੰ ਫੈਲਾ ਰਿਹਾ ਆ, ਜੇ ਤੇਰੇ 'ਚ ਜਿਗਰਾ ਹੈਗਾ ਨਾ, ਸਾਹਮਣੇ ਆ ਕੇ ਟੱਕਰ। ਜੇ ਔਰਤ ਔਰਤ ਹੁੰਦੀ ਆ ਨਾ, ਜਿਹਨੂੰ ਤੁਸੀਂ ਦਬਾ ਕੇ ਰੱਖਦੇ ਹੋ, ਤਾਂ ਚੰਡੀ ਦਾ ਰੂਪ ਵੀ ਔਰਤ ਹੀ ਹੁੰਦੀ ਆ। 2017 ਤੋਂ ਮੈਂ ਸੈਕਸ ਐਜੂਕੇਸ਼ਨ ਦੇ ਕੰਮ ਕਰਦੀ ਹਾਂ। ਮੈਂ ਬੱਚਿਆਂ ਨੂੰ ਗੁੱਟਾ 'ਚ ਬੈਟਾ 'ਚ ਪੋਕਸੋ ਦੇ ਲਾਸ ਕੀ ਗਲਤ ਆ ਕੀ ਸਹੀ ਆ ਉਹ ਸਮਝਾਉਂਦੀ ਹਾਂ। ਮੇਰੇ ਨਾਲ ਦੀਆਂ ਕੁੜੀਆਂ ਵੀ, ਇਹ ਜਿਹੜੇ ਮੈਨੂੰ ਕਹਿੰਦੇ ਆ ਨਾ ਇਹ ਇੱਕਾ ਸੁੱਖ ਜਗਰਾਉਂ, ਚੰਗੀ ਤਰ੍ਹਾਂ ਜਾਣਦਾ ਮੇਰਾ ਕਿਰਦਾਰ ਕੀ ਆ, ਚੰਗੀ ਤਰ੍ਹਾਂ ਜਾਣਦਾ ਵੀ ਮੈਂ ਕਿਹੋ ਜਿਹੀ ਕੁੜੀ ਹਾਂ। ਇੱਕ ਪਾਸੇ ਤਾਂ ਕਹੀ ਜਾਂਦਾ ਮੈਂ ਜੀ ਮਰਡਰ ਨੂੰ ਮਾੜਾ ਮੰਨਦਾ, ਦੂਜੇ ਪਾਸੇ ਉਹ ਮੈਨੂੰ ਹੀ ਸਵਾਲ ਕਰੀ ਜਾਂਦਾ ਵੀ ਮੈਂ ਵੀ ਤਾਂ ਮਰਡਰ ਨੂੰ ਹੀ ਮਾੜਾ ਕਿਹਾ, ਮੈਂ ਕਿੱਥੇ ਕਹਿਤਾ ਕਿ ਜਵਾਕ ਗਲਤ ਕੰਮ ਕਰਦੇ ਫਿਰਨ। ਤੇ ਦੂਜੀ ਗੱਲ ਆ, ਜੇ ਬੱਚਾ ਰਾਤ ਨੂੰ ਬਾਹਰ ਰਹਿ ਗਿਆ, ਬਿਲਕੁਲ ਉਹ ਗਲਤ ਆ, ਕਿਉਂਕਿ ਮਾਪਿਆਂ ਦੀ ਸਹਿਮਤੀ, ਮੈਂ ਮਾਪਿਆਂ ਤੋਂ ਬਿਨਾਂ ਮੈਂ ਕਿਤੇ ਜਾਂਦੀ ਹਾਂ, ਘੁੰਮਣ ਜਾਂਦੇ ਹਾਂ, ਟ੍ਰਿਪ ਤੇ ਜਾਂਦੇ ਹਾਂ, ਮਾਪਿਆਂ ਨੂੰ ਪਤਾ ਹੁੰਦਾ ਵੀ ਕਿੱਥੇ ਜਾਂਦੇ ਹਾਂ। ਮੇਰੇ ਮਾਪਿਆਂ ਨੂੰ ਸਾਰਾ ਕੁਛ ਪਤਾ ਹੁੰਦਾ, ਮੇਰਾ ਫਰੈਂਡ ਸਰਕਲ ਕੀ ਹੈ ਸਾਰਿਆਂ ਨੂੰ ਜਾਣਦੇ ਮੇਰੇ ਮਾਪੇ। ਸੋ ਮਾਪਿਆਂ ਨੂੰ ਪਤਾ ਹੋਣਾ ਚਾਹੀਦਾ, ਔਰ ਮਾਪੇ ਰੱਬ ਦਾ ਰੂਪ ਹੁੰਦੇ ਆ, ਸਾਨੂੰ ਇੱਥੇ ਤੱਕ ਪਹੁੰਚਾਉਂਦੇ, ਉਹਨਾਂ ਦਾ ਦੇਣ ਅਸੀਂ ਦੇ ਨਹੀਂ ਸਕਦੇ। ਪਰ ਅਸੀਂ ਬਾਬੇ ਨਾਨਕ ਦੇ ਵਾਰਸ ਹਾਂ, ਬਾਬੇ ਨਾਨਕ ਨੇ ਪਿਤਾ ਮਹਿਤੋ ਕਾਲੂ ਦੇ ਵੀ ਅਗੇਂਸਟ ਚੱਲੇ ਆ ਨਾ। ਜਿਹੜੀਆਂ ਚੀਜ਼ਾਂ ਨਾਲ ਨਹੀਂ ਸਹਿਮਤ ਹੈਗੇ, ਅਸੀਂ ਨਹੀਂ ਸਹਿਮਤ ਹੋਵਾਂਗੇ, ਉਹ ਸਾਡੀ ਆਈਡੀਓਲੋਜੀ ਆ। ਪਰ
ਸਾਡਾ ਮਾਪਿਆਂ ਦਾ ਸਤਿਕਾਰ ਕਰਨਾ ਬਣਦਾ ਆ, ਉਹ ਬਣਨਾ ਵੀ ਚਾਹੀਦਾ ਆ। ਕਿਉਂ? ਕਿਉਂਕਿ ਉਹ ਸਾਡੇ ਮਾਪੇ ਨੇ, ਮਾਪੇ ਰੱਬ ਦਾ ਰੂਪ ਹੁੰਦੇ ਆ। ਪਰ ਮਾਪਿਆਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਮਝਣ। ਅਸੀਂ ਕਿਤੇ ਵੀ ਇਹ ਗੱਲ ਨਹੀਂ ਕਹੀ ਹੈਗੀ, ਮੈਂ ਕਿਸੇ ਵੀ ਇੰਟਰਵਿਊ 'ਚ ਇਹ ਗੱਲ ਨਹੀਂ ਕਹੀ ਹੈਗੀ ਕਿ ਬੱਚਿਆਂ ਦਾ ਇਹ ਜਿਵੇਂ ਉਹਦੀ ਆਹ ਸੁੱਖ ਜਗਰਾਉਂਦੀ ਭਾਸ਼ਾ ਦੇ ਵਿੱਚ ਕਵਾਂਗੇ ਖੇ ਖਾਓ। ਬਹੁਤ ਘਟੀਆ ਸ਼ਬਦਾਵਲੀ ਆ ਕਿ ਮੈਂ ਤਾਂ ਕਦੇ ਵੀ ਕਿਸੇ ਬੱਚਿਆਂ ਨੂੰ ਨਹੀਂ ਕਿਹਾ ਹੈਗਾ ਜਾ ਕੇ, ਜਾਂ ਮੈਂ ਕਿਸੇ ਇੰਟਰਵਿਊ 'ਚ ਵੀ ਨਹੀਂ ਕਿਹਾ ਕਿ ਬੱਚੀ ਉਸ ਜਗ੍ਹਾ ਦੇ ਉੱਤੇ ਜੇਕਰ ਸਾਨੂੰ ਨਹੀਂ ਪਤਾ ਹੈਗਾ। ਮੈਡੀਕਲ ਦੇ ਵਿੱਚ ਜਿੰਨਾ ਕੁ ਮੈਨੂੰ ਪਤਾ ਲੱਗਿਆ ਕੁਛ ਵੀ ਨਹੀਂ ਆਇਆ। ਸੋ ਮੈਡੀਕਲ ਦੇ ਵਿੱਚ ਬੱਚੀ ਦੇ ਉਹੋ ਜਿਹਾ ਕੁਛ ਵੀ ਨਹੀਂ ਆਇਆ ਹੈਗਾ, ਜੋ ਇਹੋ ਜਿਹਾ ਕੁਛ ਵੀ ਨਹੀਂ ਗਾ, ਇਹਦਾ ਮਤਲਬ ਉਹ ਰਾਤ ਕਿਤੇ ਵੀ ਕੁਛ ਕਰਕੇ ਨਹੀਂ ਆਈ ਹੈਗੀ। ਇੱਕਦਮ ਇੱਕ ਮਰੀ ਹੋਈ ਧੀ ਨੂੰ ਕਹਿੰਦੇ ਆ ਮੁਰਦਿਆਂ ਦੀ ਤਾਂ ਮਿੱਟੀ ਨਹੀਂ ਫਰੋਲੀ ਦੀ ਹੁੰਦੀ, ਮਰਿਆ ਹੋਇਆਂ ਬਾਰੇ ਗਲਤ ਨਹੀਂ ਬੋਲੀ ਦਾ। ਤੇ ਉਸ ਧੀ ਜਿਹੜੀ ਇਸ ਬੱਚੀ ਸੀ, ਇੱਕ ਬੱਚੀ ਸੀ ਮਹਿਜ 16 ਸਾਲਾਂ ਦੀ, ਉਹਨੂੰ ਰੋਲ ਕੇ ਰੱਖਤਾ ਸਮਾਜ ਨੇ। ਪਿਓ ਨੂੰ ਗੁੱਸਾ ਸੀਗਾ, ਬੱਚੇ ਨੂੰ ਕੁੱਟ ਮਾਰ ਲੈਂਦਾ, ਸਹਿ ਲੈਂਦੇ ਠੀਕ ਆ, ਮਾਪੇ ਮਾਰਦੇ ਆ, ਗੁੱਸਾ ਆਉਂਦਾ ਕਿਉਂਕਿ ਬੱਚੇ ਸਾਤੋਂ ਜਦੋਂ ਉਲਟ, ਮੈਂ ਮੇਰੇ ਤਾਂ ਫਰੈਂਡ ਸਰਕਲ 'ਚ ਜਿਹੜੇ ਛੋਟੇ ਬੱਚੇ ਨੇ ਉਹ ਕਿਤੇ ਉਲਟ ਚੱਲਦੇ, ਮੈਨੂੰ ਗੁੱਸਾ ਆਉਂਦਾ। ਗੁੱਸਾ ਆਉਣਾ ਸਾਡਾ ਲਾਜ਼ਮੀ ਆ, ਮਾਪਿਆਂ ਦਾ ਗੁੱਸਾ ਹੋਣਾ ਲਾਜ਼ਮੀ ਆ। ਕੁੱਟ ਮਾਰ ਲੈਂਦਾ, ਥੱਪੜ ਮਾਰ ਲੈਂਦਾ, ਬੇਘਰ ਕਰ ਦਿੰਦਾ, ਘਰੋਂ ਕੱਢ ਦਿੰਦਾ, ਬੇਦਖਲ ਕਰ ਦਿੰਦਾ। ਮਾਰਨਾ ਚੱਲ ਜੇ ਕਿਤੇ ਮਾਰਨੇ ਨੂੰ ਵੀ ਕਹਿ ਦਈਏ ਓਕੇ, ਲਾਸ਼ ਦੇ ਬੇਅਦਬੀ ਇੱਕ ਪਿਓ ਐਂ ਕਦੇ ਨਹੀਂ ਕਰ ਸਕਦਾ। ਪਿਓ ਕਦੇ ਵੀ ਆਪਣੀ ਧੀ ਦੀ ਪੁੱਤ ਦੀ ਬੇਕਦਰੀ ਨਹੀਂ ਕਰਦਾ। ਮੈਂ ਉਹ ਮਾਤਾ ਦੀ ਇੰਟਰਵਿਊ ਦੇਖੀ, ਬੱਚੀ ਦੀ ਮਾਂ ਤੇ ਉਸ ਬੰਦੇ ਦੀ ਪਤਨੀ, ਉਹ ਕਹਿੰਦੀ, ਉਹ ਸਾਹ ਬੋਲਦੀ ਆ ਕਿ ਇਹ ਹੁਣੀ ਗੁਰਸਿੱਖ ਬਣਿਆ ਆ, ਹੁਣੀ ਇਹਨੇ ਬਾਣਾ ਪਾਇਆ ਆ, 1 ਸਾਲ ਤੋਂ ਪਾਇਆ, ਪਹਿਲਾਂ ਉਹਦੇ ਕੀ ਕਾਰਨਾਮਾ ਹੈ ਮਾੜਾ ਜਿਹਾ ਉਹਨਾਂ ਬਾਰੇ ਵੀ ਪਤਾ ਕਰ ਲਓ। ਬਿਨਾਂ ਸੋਚੇ ਸਮਝੇ ਜਿਹੜਾ ਤੁਸੀਂ ਬੋਲਣ ਲੱਗ ਜਾਂਦੇ ਹੋ ਇਹ ਚੀਜ਼ਾਂ ਗਲਤ ਨੇ। ਤੇ ਦੂਜੀ ਗੱਲ, ਜਿਹੜੇ ਲੋਕ ਮੇਰੇ ਬਾਰੇ ਟਿੱਪਣੀ ਕਰਦੇ ਆ, ਜਿਹੜੇ ਬੰਦੇ ਨੇ ਬਕਵਾਸ ਕੀਤੀ ਸੀ, ਜਿਹਨੇ ਉਹ ਟਿਕਟੋਕ ਤੇ ਕੈਨੇਡਾ 'ਚ ਬੈਠ ਕੇ ਵੀਡੀਓ ਬਣਾਈ ਆ, ਕਾਕਾ ਹਿੰਮਤ ਆ ਨਾ ਮੂਹਰੇ ਆ ਕੇ ਕਹਿ ਕਿ ਮੈਂ ਪੰਜਾਬ 'ਚੋਂ ਇੱਥੋਂ ਦਾ ਰਹਿਣ ਵਾਲਾ ਤੇ ਮੈਂ ਵੀਡੀਓ ਬਣਾਈ ਆ, ਫਿਰ ਮੈਂ ਦੱਸੂੰਗੀ ਤੇਰਾ ਕੀ ਹਾਲ ਕਰਨਾ। ਮੈਂ ਆਜ਼ਾਦੀ ਘੁਲਾਟੀਏ ਦੀ ਪੋਤੀ ਹਾਂ, ਬੱਬਰ ਖਾਲਸਾ ਦੀ ਧੀ ਹਾਂ, ਤੇ ਖੁਦ ਮੈਂ ਸੋਸ਼ਲ ਐਕਟਿਵਿਸਟ ਹਾਂ। ਬੱਚਿਆਂ ਦਾ ਇਸ ਉਮਰ ਦੇ ਵਿੱਚ, ਟੀਨੇਜਰ ਆ, ਗਲਤ ਰਾਹ ਦੇ ਉੱਤੇ ਪੈਣਾ ਸੁਭਾਵਿਕ ਆ, ਕਿਉਂਕਿ ਸਾਡੇ ਆਲੇ ਦੁਆਲੇ ਬਹੁਤ ਕੁਛ ਸਾਨੂੰ ਪਰੋਸਿਆ ਜਾਂਦਾ ਆ। ਪਰ ਬੱਚਿਆਂ ਨੂੰ ਸਹੀ ਰਾਹ ਤੇ ਲੈ ਕੇ ਆਉਣਾ ਸਾਡੀ ਜ਼ਿੰਮੇਵਾਰੀ ਆ। ਬੱਚਿਆਂ ਨੇ ਨਹੀਂ ਕਿਹਾ ਸੀਗਾ ਕਿ ਮਾਪੇ ਸਾਨੂੰ ਪੈਦਾ ਕਰਨ, ਮਾਪਿਆਂ ਨੇ ਆਪਣੇ ਸੁੱਖ ਲਈ ਬੱਚੇ ਪੈਦਾ ਕੀਤੇ ਨੇ, ਤੇ ਜੇ ਬੱਚੇ ਪੈਦਾ ਕੀਤੇ ਨੇ ਉਹਨਾਂ ਨੂੰ ਉਹੋ ਜਿਹੀ ਪਰਵਰਿਸ਼ ਦਿਓ, ਉਹਨਾਂ ਨੂੰ ਉਹੋ ਜਿਹਾ ਸਿਖਾਓ ਤਾਂ ਕਿ ਉਹ ਜ਼ਿੰਦਗੀ 'ਚ ਅੱਗੇ ਵੱਧ ਸਕਣ। ਤੇ ਦੂਜੀ ਗੱਲ ਜਿਹੜੀ ਸੁੱਖ ਜਗਰਾਓ ਨੇ ਕਹੀ ਸੀਗੀ ਕਿ ਹੋਰ ਪਿਓ ਕੀ ਕਰਦਾ, ਪਿਓ ਬੱਚੀ ਨੂੰ ਸਮਝਾਉਂਦਾ, ਜੇ ਨਹੀਂ ਉਹਨੂੰ ਸਮਝਾਉਣਾ ਸੀ, ਗੁੱਸਾ ਸੀ, 4 ਥੱਪੜ ਲਾ ਲੈਂਦਾ, ਬੇਘਰ ਕਰ ਦਿੰਦਾ। ਮਾਰਨਾ ਕਦੇ ਵੀ ਸਹੀ ਨਹੀਂ ਹੁੰਦਾ। ਤੇ ਦੂਜੀ ਗੱਲ, ਆ ਖੇ ਖਾਣ ਜਿਹੜੀਆਂ ਵੀ ਗੱਲਾਂ ਤੂੰ ਸ਼ਬਦ ਵਰਤ ਰਿਹਾ ਨਾ, ਇਹਨਾਂ ਨੂੰ ਨਾ ਤਾਂ ਅਸੀਂ ਕਦੇ ਮਾਡਰਨਿਟੀ ਸਮਝਿਆ ਆ, ਤੇ ਜਿਹੜੀਆਂ ਅਸੀਂ ਆਜ਼ਾਦ ਖਿਆਲਾਂ ਦੀਆਂ ਔਰਤਾਂ ਆ, ਜਿਹੜੀਆਂ ਅਸੀਂ ਬਰਾਬਰੀ ਦੀ ਗੱਲ ਕਰਦੀਆਂ ਆ, ਅਸੀਂ ਘੱਟ ਕੱਪੜੇ ਪਾਉਣ ਨੂੰ ਬਰਾਬਰੀ ਨਹੀਂ ਕਹਿੰਦੀਆਂ, ਅਸੀਂ ਕਲੱਬਾਂ 'ਚ ਜਾ ਕੇ ਸ਼ਰਾਬਾਂ ਪੀਣ ਨੂੰ ਬਰਾਬਰੀ ਨਹੀਂ ਕਹਿੰਦੀਆਂ। ਜੋ ਅਧਿਕਾਰ ਤੁਹਾਡੇ ਕੋਲ ਨੇ ਡਿਸੀਜ਼ਨ ਮੇਕਿੰਗ ਵਾਲੇ, ਉਹ ਸਾਡੇ ਕੋਲ ਹੋਣੇ, ਉਸ ਚੀਜ਼ ਦੀ ਆਜ਼ਾਦੀ ਮੰਗਦੀਆਂ ਆ। ਇਹ ਬੋਲਣ ਦੀ ਹਿੰਮਤ, ਇਹ ਸੱਚ ਬੋਲਣ ਦਾ ਜਿਗਰਾ ਮੈਨੂੰ ਖਾਨਦਾਨ ਤੋਂ ਮਿਲਿਆ, ਮੈਨੂੰ ਮੇਰੇ ਖੂਨ ਤੋਂ ਮਿਲਿਆ, ਮੇਰੇ ਲਹੂ ਤੋਂ ਮਿਲਿਆ, ਮੇਰੇ ਬੱਬਰ ਪਿਓ ਤੋਂ, ਮੇਰੇ ਆਜ਼ਾਦੀ ਘੁਲਾਟੀਏ ਦਾਦੇ ਤੇ ਮੈਨੂੰ ਪਾਲਣ ਵਾਲੇ ਮੇਰੇ ਪਾਪਾ ਤੋਂ ਮਿਲਿਆ ਆ। ਇਹ ਜਿਹੜਾ ਹੌਸਲਾ ਸੱਚ ਲਈ ਲੜਨ ਦਾ ਉਹਨਾਂ ਤੋਂ ਮਿਲਿਆ ਹੋਇਆ ਨਾ, ਉਹ ਤੁਹਾਡੀਆਂ ਘਟੀਆ ਹਰਕਤਾਂ ਦੇ ਨਾਲ ਖਤਮ ਨਹੀਂ ਹੋਣ ਲੱਗਿਆ, ਨਾ ਮੈਂ ਰੁਕੂੰਗੀ ਇਸ ਚੀਜ਼ ਤੋਂ। ਤੇ ਦੂਜੀ ਗੱਲ, ਅਸੀਂ ਵੀ ਜਦੋਂ ਸਕੂਲਾਂ ਦੇ ਵਿੱਚ ਜਾਈਦਾ, ਮੈਂ ਹੁਣ ਵੀ ਬੱਚਿਆਂ ਨੂੰ ਇਹ ਕਹਿੰਦੀ ਹਾਂ ਕਿ ਤੁਹਾਡੀ ਉਮਰ ਕਰੀਅਰ ਬਣਾਉਣ ਦੀ ਆ ਤੇ ਸੁੱਖ ਜਗਰਾਓ। ਹਾਂ, ਹੁਣ ਮੈਂ ਤੇਰਾ ਵੀ ਜਵਾਬ ਦੇ ਹੀ ਦੇਵਾਂ ਜਿਹੜੀਆਂ ਤੂੰ ਗੱਲਾਂ ਕੀਤੀਆਂ ਨੇ ਕਿ ਖੇ ਖਾਣ ਨੂੰ ਸਹੀ ਮੰਨਦੀ ਆ। ਜੇ ਤੂੰ ਇੰਟਰਵਿਊ ਦੇਖੀ ਹੁੰਦੀ ਨਾ ਕਾਕਾ, ਤੈਨੂੰ ਪਤਾ ਹੁੰਦਾ ਕੀ ਆ, ਉਦੋਂ ਤੂੰ ਮੈਨੂੰ ਮੈਸੇਜ ਕਰਕੇ ਹੁਣ ਮੈਨੂੰ ਕੀ ਕਹਿ ਰਹੇ ਸੀ, ਖਾ ਗਾਲਾਂ ਲੋਕਾਂ ਤੋਂ, ਹਨਾ, ਵੀ ਤੂੰ ਗਾਲਾਂ ਨਾ ਖਾ, ਤੂੰ ਬੋਲਣਾ। ਤੂੰ ਅਸਲ ਦੇ ਵਿੱਚ ਪਤਾ ਕੀ ਚਾਹੁੰਦਾ, ਤੇਰੀ ਮਾਨਸਿਕਤਾ ਵਾਲੇ ਲੋਕ ਵੀ ਮੇਰੇ ਵਰਗੀਆਂ ਕੁੜੀਆਂ ਬੋਲਣ ਨਾ, ਤੁਹਾਨੂੰ ਸਾਡੇ ਬੋਲਣ ਤੋਂ ਪ੍ਰੋਬਲਮ ਆ। ਤੂੰ ਤਾਂ ਹੈਗਾ ਭੇਡ ਤੰਤਰ ਦਾ ਹਿੱਸਾ, ਤੂੰ ਉਸ ਪਾਸੇ ਜਾਣਾ ਜਿਸ ਪਾਸੇ ਦੁਨੀਆਂ ਤੈਨੂੰ ਵਾਹ ਵਾਹ ਕਰੇ, ਮੈਂ ਉਸ ਪਾਸੇ ਨਹੀਂ ਜਾਣਾ। ਮੇਰੇ ਨਾਲ ਦੁਨੀਆਂ ਵੀ ਨਹੀਂ ਖੜੀ ਹੋਊਗੀ ਨਾ, ਸਾਰੀ ਦੁਨੀਆਂ ਮੇਰੇ ਵਿਰੁੱਧ ਹੋਊਗੀ, ਤਾਂ ਵੀ ਮੈਂ ਆਪਣੇ ਅਸੂਲਾਂ ਤੇ ਡਟੀ ਰਹੂੰਗੀ। ਤੁਹਾਡੇ ਲੋਕਾਂ ਦਾ ਅਸੂਲ ਨਹੀਂ, ਤੁਸੀਂ ਹਨੇਰੀ ਦੇਖਦੇ ਹੋ ਕਿਹੜੇ ਪਾਸੇ ਚੱਲਦੀ ਆ, ਉੱਧਰ ਨੂੰ ਤੁਰ ਪੈਂਦੇ ਹੋ।